बहुत ही इंस्पेक्टर मेरे सारे स्टाफ मेंबर से वन ते प्यारे विद्यार्थियों, इस रविवार एक बहुत ही इंपोर्टेंट फेस्टिवल है, त्योहार है अपना, दस सकते हो केड़ा भी? बड़ी हौली आवाज बोलिया है, हाँ उची बोलो, केड़ा त्योहार है? दिवाली। एक्चुअली शब्द जड़ा है दिवाली, हिंदी च कहने दीपावली, दीप ते वली लड़ी, दीपां दी लड़ी होगी, ते पंजाबी च दीवा हुंदा, दीवे तो दिवाली बने। यह अपने देश भारत का सदियों तो चले आ रहा बहुत ही पुरातन त्यौहार है, सब तो इंपोर्टेंट फेस्टिवल है। इस दिन जड़ा स्टोरी तुम सारे पता, स्टोरी की गल मैं नहीं करूंगा, वो फिर कल थोड़े टीचर थोड़े शेयर करेंगे। दिवाली बारे बहुत सारे इंपोर्टेंट गल्लां जिहड़ियां ने आपां डिस्कस करनियां ने। दिवाली अजिहा त्यौहार है जिथे सारे धर्मां दे लोक इहनूं खुशी दे नाल मनांदे हैं, घरां च आपां दीपमाला करते हैं, पूजा स्थानां दे उत्ते जाके दीपमाला करते हैं, क्योंकि दीवियां दा रोशनी का त्यौहार, पूरा साल वेट करते हैं कोई घर दे कोई नवी चीज लैके आनी है तो दिवाली नूं लैके आने हैं, पूजा करने उपरंत शुरू करते हैं, सारा साल प्लान बनाने हैं कि इस साल आपां ने ये चीज नवी लैनी है, पैसे जोड़ते हैं आपां उहदे वास्ते। ते प्राइवेट जॉब दे विच भी तां बोनस मिलता हैगा, गवर्नमेंट जॉब च जिहड़े निचले क्लास दे निचले दर्जे दे जिहड़े कर्मचारी हैं उन्हां नूं फेस्टिवल लोन मिलता हैगा दिवाली ते नवीं चीज़ां खरीदण वास्ते, सब कुछ नवां करदे हैं। वैसे तां आपां सफाई आपां सारा साल हर रोज ही करदे हैं, पर दिवाली नूं विशेष रूप च सफाई करदे हैं, ਤੁਹਾਨੂੰ ਚੰਗੀ ਤਰ੍ਹਾਂ ਇਹਦੇ ਨਾਲ ਘਰ ਨੂੰ, ਦਫ਼ਤਰ ਨੂੰ, ਆਪਣੇ ਰਹਿਣ ਕੰਮ ਕਰਨ ਦੇ ਸਥਾਨ ਨੂੰ ਵਧੀਆ ਤਰੀਕੇ ਨਾਲ ਆਪਾਂ ਸਫਾਈ ਕਰਦੇ ਹਾਂ, ਸਜਾਉਂਦੇ ਕਰਦੇ ਕਿ ਨਹੀਂ? ਆਪਾਂ ਕਰਦੇ। ਅਤੇ ਦਿਵਾਲੀ ਆਪਾਂ ਕਿਵੇਂ ਮਨਾਉਂਦੇ ਹਾਂ ਫਿਰ? ਹਾਂ ਵੀ ਦੱਸ ਸਕਦੇ ਕਿਵੇਂ ਮਨਾਉਂਦੇ? ਨਹੀਂ ਪਤਾ ਕਿਵੇਂ ਮਨਾਉਂਦੇ, ऐसे ही लिखना है तो वह तुसी किवें मनाई? चलो मैं थोड़े गल शेयर करदा। शुरुआत तो यह कहा भी दीवियां दा रोशनी दा त्यौहार हर एक व्यक्ति मनांदा, दिवाली जिहा त्यौहार है एक खुशियां वंडन दा त्यौहार, कहिंदे जे खुशी वंडी जावे तो वधदी है, ते गम जिहड़ा दुख है जदों वंडिया जांदा है, जदों साडे कोई दुख दी घड़ी आंदी है साडे दोस्त रिश्तेदार मिलके आंदे है, गल करदे हैं किवें होया माड़ा होया, हौसला दिंदे हैं भी रब दा भाणा मनी, वो दुख घटदा है। देखो अपोजिट चीजां ने, जे दुख वंडाया घटदा है, ते जिहड़ा खुशी है सुख है जिन्ना आपां वंडदे हां उन्नी खुशी उच वाधा हुंदा। ते खुशियां दा त्यौहार, सानू खुशियां वंडणियां चाहीदियां ने। साड़ी पुरातन रवायत की है भी दिवाली वाले दिन असी खुशियां कि वंडदे हैं, गिफ्ट सांझे करते हैं, तो पिंडां च हुण भी रवाज है, घरां च भी सारे घरां च मिठाई होंगी सारा कुछ हुंदा, फिर भी अपना एक प्लेट भर के कौली भर के नाल दे गवांढी दिंदे हैं, आपस च बटांदे हैं, ये रीत है, ये साडे बजुर्गां ने साडे पुरखियां ने बनाई है भी चीजां वंडणियां ने। तो गुरु साहब ने गुरु नानक देव जी ने भी की कहा सी, वंड के छको, कहा सी ना भी वंडन दे नाल वाधा हुंदा, कहिंदे जे अन्न नूं वंडिया जावे तां वाधा है, घर च कदे अन्न दी कमी नहीं हुंदी, भुखे नूं अन्न
ਜਿਹੜਾ ਜਿਹੜਾ ਬਹੁਤ ਵੱਡਾ ਜਿਹੜਾ ਪੁੰਨ ਦਾ ਫਲ ਹੈ ਪੁੰਨ ਮਿਲਦਾ ਹੈ। ਤਾਂ ਹੀ ਗੁਰੂ ਸਾਹਿਬਾਨ ਨੇ ਦਸਵੰਧ ਦੀ ਪ੍ਰਥਾ ਕਰੀ। ਉਹਦਾ ਮਤਲਬ ਕੀ ਹੈ ਵੀ ਆਪਣੀ ਕਮਾਈ ਦਾ ਦਸਵਾਂ ਹਿੱਸਾ ਆਪਾਂ ਚੰਗੇ ਕਰਮਾਂ ਦੇ ਵਿੱਚ ਚੰਗੇ ਕੰਮਾਂ ਦੇ ਵਿੱਚ ਲਗਾਉਣਾ। ਚੰਗੇ ਕੰਮ ਕਿਹੜੇ ਨੇ? ਹੁਣ ਮੈਂ ਕਹਿੰਦਾ ਖੁਸ਼ੀਆਂ ਵੰਡਣੀਆਂ ਚਾਹੀਦੀਆਂ ਨੇ। ਦੀਵਾਲੀ ਖੁਸ਼ੀਆਂ ਦਾ ਤਿਉਹਾਰ ਹੈ। ਜੇ ਆਪਾਂ ਮਠਿਆਈ ਲਿਆਂਦੀ ਆਪਾਂ ਖਾ ਲਈ ਪਟਾਕੇ ਬਜਾ ਲਏ ਇਹ ਖੁਸ਼ੀ ਨਹੀਂ ਹੈ। ਖੁਸ਼ੀ ਉਦੋਂ ਹੈ ਜਦੋਂ ਤੁਸੀਂ ਕਿਸੇ ਦੂਸਰੇ ਦੇ ਚਿਹਰੇ ਦੇ ਉੱਤੇ ਖੁਸ਼ੀ ਲੈ ਕੇ ਆਉਂਦੇ। ਦੀਵਾਲੀ ਇਹ ਵੀ ਸਿਖਾਉਂਦੀ ਹੈ ਜੇ ਸਾਡੇ ਨਾਲ ਦੇ ਘਰ ਵਿੱਚ ਦੀਵਾਲੀ ਨਹੀਂ ਹੈ ਉਹਨਾਂ ਦੀ ਕੋਈ ਕਮੀ ਹੈ ਕੋਸ਼ਿਸ਼ ਕਰੋ ਵੀ ਉਹਨੂੰ ਵੀ ਜਿਹੜਾ ਹੈ ਆਪਣੇ ਬਰਾਬਰ ਲੈ ਕੇ ਆਈਏ ਤਾਂ ਉਹਦੇ ਵੀ ਆਪਾਂ ਉਹ ਵੀ ਖੁਸ਼ੀਆਂ ਮਨਾਉਣ ਉਹਦੇ ਬੱਚੇ ਵੀ ਖੁਸ਼ੀਆਂ ਮਨਾਉਣ ਤਾਂ ਉਹਦੇ ਲਈ ਸਾਨੂੰ ਆਪਣਾ ਕੋਸ਼ਿਸ਼ ਕਰਨੀ ਚਾਹੀਦੀ ਹੈ। ਪਟਾਕੇ ਚਲਾਉਣਾ ਆਤਿਸ਼ਬਾਜ਼ੀ ਚਲਾਉਣਾ ਸਾਡੀ ਪ੍ਰਥਾ ਨਹੀਂ ਹੈ। ਸਾਡੀ ਪ੍ਰਥਾ ਸਿਰਫ ਸਾਡੀ ਪ੍ਰਥਾ ਜਿਹੜੀ ਹੈ ਦੀਵੇ ਬਾਲਣ ਦੇ ਦੀਵੇ ਤੇ ਉਪਹਾਰ ਐਕਸਚੇਂਜ ਕਰਨ ਦੀ ਹੈ। ਖੁਸ਼ੀਆਂ ਵੰਡਣ ਦੀ ਪ੍ਰਥਾ ਹੈ ਸਾਡੀ ਸਾਡੀ ਪ੍ਰਥਾ ਇਹ ਪੱਛਮੀ ਸੱਭਿਅਤਾ ਹੈ। ਦੀਵੇ ਬਾਲਣ ਦੀ ਗੱਲ ਕਿਉਂ ਹੁੰਦੀ ਹੈ? ਦੀਵੇ ਚ ਤੇਲ ਜਗਦਾ ਹੈ ਜਿਹੜੇ ਤੇਲ ਦੇ ਨਾਲ ਦੀਵੇ ਇਹ ਵਾਤਾਵਰਨ ਇਸ ਤਰ੍ਹਾਂ ਦਾ ਬਣਾ ਦਿੰਦਾ ਹੈ ਤੇ ਵਾਤਾਵਰਨ ਚ ਜਿਹੜੇ ਬਹੁਤ ਸਾਰੀ ਅਜਿਹੀ ਹੈ ਜਿਹੜੀ ਆ ਚੀਜ਼ਾਂ ਨੇ ਜਿਹੜੀ ਸਾਡੀ ਸਿਹਤ ਨੂੰ ਨੁਕਸਾਨ ਕਰਦੀਆਂ ਨੇ ਉਹਦੇ ਨਾਲ ਉਹ ਠੀਕ ਹੁੰਦੀ। ਸਾਰੀ ਚੀਜ਼ਾਂ ਨੂੰ ਜਿਹੜਾ ਹੈਗਾ ਬਹੁਤ ਸਾਡੇ ਪੁਰਖਿਆਂ ਨੇ ਬਹੁਤ ਸੋਚ ਸਮਝ ਕੇ ਬਣਾਇਆ। ਮੋਮਬੱਤੀਆਂ ਜਗਾਉਣਾ ਸਾਡੀ ਪ੍ਰਥਾ ਨਹੀਂ ਇਹ ਪੱਛਮੀ ਸੱਭਿਅਤਾ ਹੈ। ਤੇਲ ਦੇ ਦੀਵੇ ਜਗਾਉਣਾ ਘੀ ਦੇ ਦੀਵੇ ਜਗਾਉਣਾ ਸਾਡੀ ਪ੍ਰਥਾ ਹੈ। ਅਸੀਂ ਪੱਛਮੀ ਸੱਭਿਅਤਾ ਦੇ ਹੇਠਾਂ ਜਿਹੜੇ ਉਹਦੇ ਪ੍ਰਭਾਵ ਹੇਠ ਆ ਕੇ ਅਸੀਂ ਮੋਮਬੱਤੀਆਂ ਦੀ ਸ਼ੁਰੂਆਤ ਕਰ ਲਈ। ਮੋਮ ਚ ਪੈਟਰੋਲ ਜਲਦਾ, ਪੈਟਰੋਲੀਅਮ ਜਲੀ ਹੁੰਦੀ ਹੈ, ਇਹ ਵਾਤਾਵਰਨ ਸ਼ੁੱਧ ਨਹੀਂ ਕਰਦਾ, ਤੇਲ ਸ਼ੁੱਧ ਕਰਦਾ। ਆਤਿਸ਼ਬਾਜ਼ੀ ਚਲਾਉਣੀ, ਪਟਾਕੇ ਚਲਾਉਣੀ ਪੱਛਮੀ ਸੱਭਿਅਤਾ ਹੈ। ਇਹ ਪੋਲਿਊਸ਼ਨ ਫੈਲਾਉਂਦੇ ਨੇ। ਤੁਸੀਂ ਹੁਣ ਅਖਬਾਰ ਜਾਂ ਟੀਵੀ ਤੇ ਨਿਊਜ਼ ਦੇਖੋ ਜਾਂ ਨਿਊਜ਼ ਪੜ੍ਹੋ, ਦਿੱਲੀ ਦੇ ਵਿੱਚ ਕੀ ਹੈ, ਹੁਣ ਛੁੱਟੀਆਂ ਕਰਤੀਆਂ ਸਕੂਲਾਂ ਦੀਆਂ, ਹਵਾ ਜ਼ਹਿਰੀਲੀ ਹੋ ਗਈ ਹੈ। ਹਾਈ ਕੋਰਟ ਨੇ ਜਿਹੜੇ ਹੈਗੇ ਸੋਰੀ ਸੁਪਰੀਮ ਕੋਰਟ ਨੇ ਸਰਕਾਰਾਂ ਨੂੰ ਝਾੜ ਪਾਈ ਹੈ ਵੀ ਇੰਨਾ ਪੋਲਿਊਸ਼ਨ ਕਿਉਂ ਫੈਲਿਆ। ਪਹਿਲਾਂ ਪਰਾਲੀ ਜਾਲਣ ਬਾਰੇ ਹੁਣ ਆਪਾਂ ਉਹਦੇ ਬਾਰੇ ਸੈਮੀਨਾਰ ਕਰਿਆ ਸੀਗਾ। ਬੰਦਾ ਦਮ ਘੁੱਟ ਨਾਲ ਡੈਥ ਹੁੰਦੀਆਂ ਨੇ, ਜਿਹੜੀ ਚੀਜ਼ ਨਾਲ ਕਿਸੇ ਦਾ ਨੁਕਸਾਨ ਹੁੰਦਾ ਸਾਨੂੰ ਵੀ ਨੁਕਸਾਨ ਹੁੰਦਾ। ਬਹੁਤ ਸਾਰੀ ਬਿਮਾਰੀਆਂ ਹਵਾ ਸ਼ੁੱਧ ਨਾ ਹੋਣ ਕਾਰਨ ਅਸੀਂ ਬਿਮਾਰੀ ਝੇਲਦੇ। ਛੋਟੇ ਬੱਚਿਆਂ ਨੂੰ ਅਸਥਮਾ ਹੋ ਰਿਹਾ, ਸਾਹ ਦੀ ਬਿਮਾਰੀ, ਇਹ ਕਿੱਥੋਂ ਹੈ? ਇਹਨਾਂ ਚੀਜ਼ਾਂ ਤੋਂ ਹੀ ਆਉਂਦੀ ਹੈ। ਹਵਾ ਦੀ ਸ਼ੁੱਧਤਾ ਜਿਹੜੀ ਖਤਮ ਹੋ ਗਈ ਪਟਾਕੇ ਚਲਾਉਣ ਦੇ ਨਾਲ। ਹਵਾ ਦੇਖੋ, ਦੀਵੇ ਦੇ ਤੇਲ ਜਲਾਉਣ ਨਾਲ ਕੀ ਹੈ, ਹਵਾ ਆਪਣੀ ਕੀ ਹੈ, ਸ਼ੁੱਧ ਹੋ ਰਹੀ ਹੈ। ਤੇ ਪਰਾਲੀ ਜਲਾਉਣ ਨਾਲ ਦੇ ਪਟਾਕੇ ਚਲਾਉਣ ਦੇ ਨਾਲ ਕੀ, ਹਵਾ ਅਸ਼ੁੱਧ ਹੋ ਰਹੀ ਹੈ। ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਜਿਹਨੂੰ ਅਸਥਮਾਏ ਅਜਿਹੀ ਸ਼ੁੱਧ ਹਵਾ ਨਾਲ ਉਹਨਾਂ ਡੈਥਸ ਹੋ ਰਹੀਆਂ ਨੇ। ਉਹਦੇ ਲਈ ਇਹ ਆਪਾਂ ਖੁਸ਼ੀਆਂ ਦੇ ਨੀ, ਕਿਸੇ ਦੇ ਘਰ ਗਮੀ ਤਬਦੀਲ ਕਰਕੇ ਆਪਾਂ ਖੁਸ਼ੀਆਂ ਪ੍ਰਾਪਤ ਨਹੀਂ ਹੋ ਸਕਦੀ, ਸਾਡੀ ਪ੍ਰਥਾ ਨਹੀਂ ਹੈ। ਖੁਸ਼ੀ ਦੇ ਮੌਕੇ ਸਾਡੀ ਪ੍ਰਥਾ ਕੀ ਹੈ? ਖੁਸ਼ੀਆਂ ਦੇ ਮੌਕੇ ਦੀਵੇ ਚਲਾਉਣੇ, ਉਪਹਾਰ ਵੰਡਣੇ, ਮਠਿਆਈਆਂ ਵੰਡਣੀਆਂ, ਸਾਡੀ ਪ੍ਰਥਾ ਇਹ ਹੈ। ਅਸੀਂ ਨੱਚ ਕੇ, ਅਸੀਂ ਪੰਜਾਬੀ ਹੈ, ਅਸੀਂ ਨੱਚ ਕੇ ਗਾ ਕੇ ਢੋਲ ਵਜਾ ਕੇ ਅਸੀਂ ਆਪਣੀ ਖੁਸ਼ੀ ਪ੍ਰਗਟ ਕਰਦੇ। ਕੋਈ ਵੀ ਖੁਸ਼ੀ ਦਾ ਮੌਕਾ, ਕੋਈ ਕਿਸੇ ਦੇ ਘਰ ਕੋਈ ਬੱਚੇ ਦਾ ਜਨਮ ਹੋਇਆ, ਕੋਈ ਵਿਆਹ ਸ਼ਾਦੀ ਹੈ, ਠੀਕ ਹੈ, ਤੇ ਆ ਤਿਉਹਾਰ ਨੇ, ਅਸੀਂ ਖੁਸ਼ੀਆਂ ਮਨਾਉਣ ਦਾ ਸਾਡਾ ਤਰੀਕਾ ਇਹ ਹੈ। ਅਸੀਂ ਪੱਛਮੀ ਸੱਭਿਅਤਾ ਦੇ ਪ੍ਰਭਾਵ ਹੇਠ ਆ ਕੇ ਅਸੀਂ ਆਤਿਸ਼ਬਾਜ਼ੀ ਚਲਾਉਣ ਲੱਗ ਗਏ, ਪਟਾਕੇ ਚਲਾਉਣ ਲੱਗ ਗਏ, ਉਹਦੇ ਨਾਲ ਕੀ ਹੋਇਆ, ਨੁਕਸਾਨ ਹੋਣ ਲੱਗ ਗਿਆ। ਤੇ ਦੀਵਾਲੀ ਤੋਂ ਅਗਲੇ ਦਿਨ ਤੁਸੀਂ ਅਖਬਾਰਾਂ ਚ ਪੜ੍ਹ ਲਿਓ ਪਟਾਕਿਆਂ ਦੇ ਨਾਲ ਕਿੰਨੇ ਐਕਸੀਡੈਂਟ ਹੁੰਦੇ ਆ, ਕਿੰਨੇ ਜਾਣੇ ਜਲਦੇ ਆ, 24 ਘੰਟੇ
ਐਮਰਜੈਂਸੀ ਜਿਹੜੇ ਆ ਖੁੱਲੀ ਰਹਿੰਦੀ ਹਸਪਤਾਲਾਂ ਵਿੱਚ, ਕਿੰਨੇ ਵੀ ਜਲੇ ਹੋਏ ਉੱਥੇ ਪਹੁੰਚਦੇ ਨੇ ਇਲਾਜ ਵਾਸਤੇ, ਕਈਆਂ ਦੀ ਡੈਥ ਹੋ ਜਾਂਦੀ ਹੈ। ਇਹ ਆਤਿਸ਼ਬਾਜ਼ੀ ਨਾਲ ਕਈ ਗਰੀਬਾਂ ਦੇ ਘਰ ਜਲ ਜਾਂਦੇ ਨੇ ਜਿੱਥੇ ਆਤਿਸ਼ਬਾਜ਼ੀਆਂ ਗਿਰਦੀਆਂ ਨੇ। ਆਪਾਂ ਕਿਉਂ ਇਹ ਨੁਕਸਾਨ ਦੇ ਭਾਗੀਦਾਰ ਬਣੇ? ਮੈਂ ਕੋਈ ਸੌ ਨਹੀਂ ਚੁਕਾਣੀ ਕਿਸੇ ਨੂੰ, ਇੱਕ ਵਿਚਾਰ ਹੈ, ਇੱਕ ਵਿਚਾਰ ਤੁਹਾਨੂੰ ਦਿੱਤਾ ਹੈ। ਮੈਂ ਗ੍ਰੀਨ ਦੀਵਾਲੀ ਦੀ ਗੱਲ ਨਹੀਂ ਕਰਦਾ, ਮੈਂ ਗ੍ਰੀਨ ਸਾਰੇ ਤਿਉਹਾਰਾਂ ਸਾਰੇ ਖੁਸ਼ੀਆਂ ਦੀ ਗੱਲ ਕਰਦਾ। ਜੇ ਦੀਵਾਲੀ ਨੂੰ ਪਟਾਕੇ ਚਲਾਉਣ ਨਾਲ ਪੋਲੂਸ਼ਨ ਫੈਲਦਾ ਹੈ ਤਾਂ ਗੁਰਪੁਰਬ ਨੂੰ ਪ੍ਰਭਾਤ ਫੇਰੀ ਦੇ ਵਿੱਚ, ਵਿਆਹ ਸ਼ਾਦੀਆਂ ਦੇ ਵਿੱਚ, ਘਰ ਚ ਕੋਈ ਹੋਰ ਖੁਸ਼ੀ ਦੇ ਮੌਕੇ ਪਟਾਕੇ ਚਲਾਉਣ ਨਾਲ ਵੀ ਪੋਲੂਸ਼ਨ ਫੈਲਦਾ। ਪਟਾਕਿਆਂ ਨੇ ਪੋਲੂਸ਼ਨ ਹੀ ਫੈਲਾਉਣਾ ਹੈ। ਤਾਂ ਆਪਾਂ ਹਰ ਤਿਉਹਾਰ ਨੂੰ, ਹਰ ਖੁਸ਼ੀ ਨੂੰ ਆਪਾਂ ਗ੍ਰੀਨ ਕਰਨਾ ਹੈ। ਆਪਾਂ ਪਟਾਕੇ ਚਲਾ ਕੇ ਜਿਹੜਾ ਆਪਾਂ ਨੂੰ ਸ਼ਾਇਦ ਉੱਚੀ ਆਵਾਜ਼ ਸੁਣ ਕੇ ਉਹਦਾ ਸਾਊਂਡ ਪੋਲੂਸ਼ਨ ਵੀ ਹੁੰਦਾ ਪਟਾਕਿਆਂ ਨਾਲ ਡਬਲ ਹੈ। ਇੱਕ ਤਾਂ ਹਵਾ ਦਾ ਪੋਲੂਸ਼ਨ ਹੋ ਗਿਆ, ਦੂਜਾ ਸਾਊਂਡ ਪੋਲੂਸ਼ਨ, ਕਿੰਨੇ ਹੀ ਬੋਲੇ ਹੋਣ ਲੱਗ ਗਏ, ਉੱਚਾ ਸੁਣਨ ਦੀ ਪ੍ਰੋਬਲਮ, ਇਹਨਾਂ ਚੀਜ਼ਾਂ ਤੋਂ ਹੀ ਆਉਂਦੀ ਹੈ ਇਹ ਸਮੱਸਿਆਵਾਂ ਆਉਂਦੀਆਂ। ਆਉਣ ਵਾਲੀ ਪੀੜ੍ਹੀ ਚ ਜ਼ਿਆਦਾ ਆ ਰਹੀਆਂ ਨੇ, ਕਿਉਂ ਹੌਲੀ ਹੌਲੀ ਇਹ ਚੀਜ਼ਾਂ ਆਈ ਜਾਂਦੀਆਂ। ਤਾਂ ਇਹਨੂੰ ਆਪਾਂ ਹੋਰ ਤਰੀਕੇ ਨਾਲ ਕਿਵੇਂ ਵੰਡੀਏ? ਮੈਂ ਗੱਲ ਕਹੀ ਹੈ ਵੀ ਖੁਸ਼ੀਆਂ ਵੰਡਣੀਆਂ ਨੇ, ਦੂਜਿਆਂ ਦੇ ਚਿਹਰੇ ਤੇ ਮੁਸਕਰਾਹਟ ਲਿਆਉਣਾ ਹੀ ਦੀਵਾਲੀ ਹੈ। ਜਿਹੜੇ ਦੀਵਾਲੀ ਮਨਾ ਨਹੀਂ ਸਕਦੇ, ਕੱਲ ਮੈਂ ਇੱਕ, ਤੁਸੀਂ ਵੀ ਸ਼ਾਇਦ ਦੇਖੇ ਸੋਨੀ ਟੀਵੀ ਤੇ ਸੀਰੀਅਲ ਆਉਂਦਾ ਕੌਣ ਬਣੇਗਾ ਕਰੋੜਪਤੀ, ਜੀ ਕੇ ਦਾ ਇੱਕ ਬਹੁਤ ਅੱਛਾ ਆਪਣਾ ਸੀਰੀਅਲ ਹੈਗਾ, ਦੇਖਣਾ ਚਾਹੀਦਾ ਤੁਹਾਡੇ ਵਾਸਤੇ ਜਨਰਲ ਨੌਲੇਜ ਦੇ। ਉਹ ਜੀ ਇੱਕ ਰਵੀ ਕਾਂਤ ਨਾਂ ਦਾ ਵਿਅਕਤੀ ਬੁਲਾਇਆ, ਬਸ ਜੇ ਕਿਸੇ ਨੇ ਕੱਲ ਦੇਖਿਆ ਤਾਂ ਉਹਨੂੰ ਪਤਾ ਹੋਊਗਾ, ਨਹੀਂ ਮੈਂ ਸਾਰਿਆਂ ਵਾਸਤੇ ਦੱਸਦਾ। ਬਹੁਤ ਸਾਰੀ ਪ੍ਰੇਰਣਾ ਮਿਲਦੀ ਹੈ, ਤੁਹਾਡੀ ਉਮਰ ਹੈ ਇਹ ਚੀਜ਼ਾਂ ਸਿੱਖਣ ਦੀ। ਉਸ ਵਿਅਕਤੀ ਦੇ ਮਨ ਦੇ ਵਿੱਚ ਆਇਆ ਜਿਹੜੇ ਐਚ ਆਈ ਵੀ ਪੋਜ਼ਿਟਿਵ ਬੱਚੇ ਨੇ, ਪਰਿਵਾਰ ਵੀ ਤਿਆਗ ਦਿੰਦਾ ਉਹਨਾਂ ਨੂੰ, ਤਾਂ ਉਹਨੇ ਅਜਿਹੇ ਬੱਚੇ ਇਕੱਠੇ ਕਰਕੇ ਆਪਣਾ ਜੀਵਨ ਸਮਰਪਣ ਕਰਤਾ ਨੇ। 85 ਬੱਚੇ ਇਸ ਟਾਈਮ ਉਹਦੇ ਕੋਲ, ਉਹਨਾਂ ਦੇ ਪਾਲਦਾ ਹੈ, ਰੱਖਦਾ ਹੈ, ਪਾਲਦਾ, ਪੜ੍ਹਾਉਂਦਾ, ਲਿਖਾਂਦਾ, ਤੇ ਕਈ ਬੱਚੇ ਇੰਜੀਨੀਅਰ ਬਣ ਗਏ, ਕਈ ਡਾਕਟਰ ਬਣ ਗਏ। ਕਿੱਥੇ ਪਰਿਵਾਰ ਨੇ ਉਹਨਾਂ ਨੂੰ ਤਿਆਗਤਾ ਸੀ? ਭਗਤ ਪੂਰਨ ਸਿੰਘ ਜੀ ਆਪਣੇ ਪੰਜਾਬ ਦੇ ਅੰਮ੍ਰਿਤਸਰ ਦੀ ਕਹਾਣੀ ਪਿੰਗਲਵਾੜਾ ਸੁਣਿਆ ਹੋਣਾ, ਸ਼ੁਰੂਆਤ ਕਰੀ ਉਹਨਾਂ ਨੇ ਜਿਹਨਾਂ ਨੂੰ ਤਿਆਗ ਦਿੰਦਾ ਸਮਾਜ। ਆਪਾਂ ਕਿਉਂ ਨਾ ਦੀਵਾਲੀ ਉਹਨਾਂ ਲੋਕਾਂ ਵਾਸਤੇ ਮਨਾਈਏ? ਕਈ ਸੰਸਥਾਵਾਂ ਦੇ ਨਾਲ ਮੈਂ ਵੀ ਜੁੜਿਆ ਹੋਇਆ, ਆਪਣੇ ਭਾਦਲਾ ਗੋਬਿੰਦਗੜ੍ਹ ਦੇ ਨਾਲ ਪੈਂਦਾ, ਉੱਥੇ ਵੀ ਪਿੰਗਲਵਾੜਾ ਹੈ। ਮਾਪਿਆਂ ਨੇ ਬੜੇ ਪਿਆਰ ਦੇ ਨਾਲ ਬੇਟੀਆਂ ਪਾਲੀਆਂ ਹੋਣੀਆਂ, ਰੱਖੀਆਂ ਹੋਣੀਆਂ, ਜੰਮੀਆਂ ਹੋਣੀਆਂ, ਜਾਂ ਨਾਂ ਰੱਖੇ ਹੋਣੇ। MR ਬੱਚੀਆਂ ਨੇ ਜਿਹਨਾਂ ਪਤਾ ਹੀ ਨਹੀਂ ਕੀ ਹੈ ਕੀ ਨਹੀਂ, ਉਹਨਾਂ ਦਾ ਪਿੰਗਲਵਾੜਾ ਹੈ। ਤੇ ਉੱਥੇ ਲੇਡੀ, ਬੜੀ ਬੜੀ ਉਮਰ ਦੀ ਲੇਡੀ ਜੋ ਰਹਿ ਰਹੀਆਂ ਨੇ ਘਰੋਂ, ਆਪਣਾ ਬੇਘਰ ਹੋਈਆਂ ਵੀ। ਜਿਹੜੇ ਆਪਾਂ ਖਰਚੇ ਇੱਥੇ ਕਰਦੇ ਹਾਂ, ਆਪਾਂ ਉਹਨਾਂ ਦੇ ਚਿਹਰੇ ਦੇ ਮੁਸਕਾਨ ਲਿਆਉਣ ਵਾਸਤੇ, ਉਹਨਾਂ ਵਾਸਤੇ ਆਪਾਂ ਰਾਸ਼ਨ ਉਹਨਾਂ ਨੂੰ ਤਾਂ ਪ੍ਰਬੰਧ ਕਰ ਸਕਦੇ ਹਾਂ, ਉਹਨਾਂ ਵਾਸਤੇ ਮਠਿਆਈ ਦਾ ਪ੍ਰਬੰਧ ਕਰ ਸਕਦੇ ਹੈਗੇ ਆ। ਬੱਚਿਆਂ ਵੱਲੋਂ ਤਿਆਗੇ ਹੋਏ ਪੇਰੈਂਟਸ, ਬ੍ਰਿਧ ਆਸ਼ਰਮ ਹੈ ਬੁੱਲੇਪੁਰ ਆਪਣਾ, ਉਹਦੇ ਨਾਲ ਵੀ ਜੁੜਿਆ ਹੋਇਆ ਚੰਗੇ, ਜਿਹਨਾਂ ਬੱਚਿਆਂ ਨੇ ਆਪਣੇ ਪੇਰੈਂਟਸ ਨੂੰ ਤਿਆਗਤਾ, ਉਹ ਪੇਰੈਂਟਸ ਉੱਥੇ ਰਹਿ ਰਹੇ ਹੈ, ਉਹਨਾਂ ਦਾ ਪ੍ਰਬੰਧ ਹੁੰਦਾ ਉੱਥੇ ਜਾਈ ਜੇ ਜਾਈਦਾ ਹੈਗਾ। ਦੇਖੋ ਜਾਂਦੇ ਹੈਗੇ ਹੈ, ਤੇ ਮੇਰੀ ਬੇਟੀ ਦੇ ਵਿਕਵਾਸੀ ਉਹਦਾ ਵੀ ਵਾਰਡੇ ਮਨਾਉਣ ਗਏ, ਤੇ ਉਹਨਾਂ ਉਹਨੇ ਦਾਦਾ ਦਾਦੀ ਦੇ ਰੂਪ ਚ ਉਹਨਾਂ ਨੇ ਵੀ ਆਪਣਾ ਮਹਿਸੂਸ ਕਰਿਆ, ਕਿਉਂਕਿ ਉਹਨਾਂ ਬੱਚਿਆਂ ਨਾਲ ਪ੍ਰੇਮ ਹਮੇਸ਼ਾ ਮਾਪਿਆਂ ਨੂੰ ਰਹਿੰਦਾ। ਬੱਚਿਆਂ ਨੇ ਬੇਸ਼ਕ ਮਾਪਿਆਂ ਨੂੰ ਤਿਆਗਤਾ, ਪਰ ਮਾਪਿਆਂ ਦੇ ਮਨ ਚ ਰਹਿੰਦਾ ਖੁਸ਼ੀ, ਉਹਨਾਂ ਦੇ ਚਿਹਰੇ ਤੇ ਜਿਹੜੀ ਖੁਸ਼ੀ ਮਹਿਸੂਸ ਹੁੰਦੀ ਹੈਗੀ ਹੈ। ਕਈ ਵਾਰ ਉਹਨਾਂ ਦੇ ਵਾਸਤੇ ਕਲਚਰਲ ਪ੍ਰੋਗਰਾਮ ਵੀ ਕਰੀਦਾ ਜਾ ਰਿਹਾ। ਇੱਕ ਸਕੂਲ ਹੈ ਗੋਬਿੰਦਗੜ੍ਹ ਚੱਲ ਰਿਹਾ ਬਾਲ ਭਵਨ ਨਾਂ ਤੇ ਈਵਨਿੰਗ ਸਕੂਲ ਚਲਾਉਂਦੇ ਹਾਂ ਅਸੀਂ। ਉਹਦੇ ਜਿਹੜੇ ਝੁੱਗੀ ਚੌਪੜੀ ਚ ਰਹਿੰਦੇ ਹੈਗੇ ਆ, ਉਹ ਬੱਚਿਆਂ ਨੂੰ ਅਸੀਂ ਇਕੱਠਾ ਕਰਦੇ ਹਾਂ, ਇਕੱਠਾ ਕਰਕੇ ਉਹਨਾਂ ਨੂੰ ਪਹਿਲਾਂ ਜਿਹੜੀ ਹੈ ਥੋੜੀ ਟਿਊਸ਼ਨ ਦੇ ਕੇ ਪੜ੍ਹਨ ਲਾਇਕ ਉਹਨੂੰ ਬਣਾਉਂਦੇ ਹਾਂ। ਕਿਸੇ ਦਾ ਆਧਾਰ ਕਾਰਡ ਨਹੀਂ, ਆਧਾਰ ਕਾਰਡ ਬਣਵਾਈਦਾ ਹੈ, ਬੈਂਕ ਖਾਤਾ ਖੁਲਾਈਦਾ, ਫਿਰ ਉਸ ਦੀ ਉਮਰ ਮੁਤਾਬਕ ਟੈਸਟ ਦਿਵਾ ਕੇ ਪ੍ਰਾਇਮਰੀ ਸਕੂਲਾਂ ਚ ਐਡਮਿਸ਼ਨ ਕਰਾਈ ਦੀ ਹੈ। ਸ਼ਾਮ ਨੂੰ ਫ੍ਰੀ ਟਿਊਸ਼ਨ ਵੀ ਚੱਲਦੀ ਹੈ।
ਤੇ ਉਹਨਾਂ ਦੇ ਹੋਰ ਕਰਾਟੇ ਦੀ ਕੋਚਿੰਗ ਹੋਰ ਗੇਮਸ ਵਗੈਰਾ ਜਿਹੜੀ ਹੈ ਉਹ ਚੱਲਦੇ ਹੈਗੇ ਆ। ਅਜਿਹੀ ਸੰਸਥਾਵਾਂ ਨੇ, ਤੁਸੀਂ ਇੱਕ ਵਾਰ ਉਹਨਾਂ ਚ ਜਾਓ, ਜੁੜੋ, ਆਪਣਾ ਯੋਗਦਾਨ ਉਹਨਾਂ ਚ ਆਪਣਾ ਪਾਉਣ ਦੀ ਕੋਸ਼ਿਸ਼ ਕਰੋ। ਤਾਂ ਰਵੀ ਕਾਂਤ ਦੀ ਗੱਲ ਕਰ ਰਿਹਾ ਸੀ ਮੈਂ, 85 ਜਿਹੜੇ ਉਹਨੂੰ ਪੁੱਛਿਆ, ਕਹਿੰਦੇ ਵੀ ਜੇ ਤੁਸੀਂ ਆਪਣਾ ਤੁਸੀਂ ਪਰਿਵਾਰ ਦੀ ਵਸਾਇਆ, ਕਹਿੰਦੇ ਜੇ ਮੈਂ ਪਰਿਵਾਰ ਵਸਾ ਲੈਂਦਾ ਤਾਂ ਕਹਿੰਦਾ ਇੱਕ ਪਤਨੀ ਹੋਣੀ ਸੀ, ਦੋ ਤਿੰਨ ਬੱਚੇ ਹੋਣੇ ਸੀ, ਮੇਰਾ ਪਰਿਵਾਰ ਇੰਨਾ ਸੀਮਿਤ ਰਹਿ ਗਿਆ ਸੀ। ਹੁਣ ਕਹਿੰਦਾ 85 ਬੱਚੇ ਆ ਮੇਰੇ ਕੋਲ। ਤਾਂ ਇੱਕ ਦੇਖੋ ਸੋਚ ਹੈ, ਰੋਟੀ ਬੈਂਕ ਚੱਲਦਾ ਸ਼ਹਿਰਾਂ ਚ, ਅਲੱਗ ਅਲੱਗ ਸ਼ਹਿਰਾਂ ਚ ਚੱਲਦਾ ਹੈਗਾ। ਬਹੁਤ ਸਾਰੇ ਜਿਨ੍ਹਾਂ ਦੇ ਔਲਾਦ ਨਹੀਂ, ਕੰਮ ਕਾਰ ਤੋਂ ਨਕਾਰਾ ਹੋ ਗਏ, ਰੋਟੀ ਤੋਂ ਘਰਾਂ ਚ ਬੈਠੇ ਹੈਗੇ ਆ ਬਜ਼ੁਰਗ, ਉਹਨਾਂ ਨੂੰ ਘਰ ਘਰ ਰੋਟੀ ਪਹੁੰਚਾਉਣ ਦਾ ਕੰਮ ਹੁੰਦਾ। ਇਹ ਕੰਮਾਂ ਕਰਨ ਦੇ ਨਾਲ ਕਿਸੇ ਦੇ ਚਿਹਰੇ ਤੇ ਖੁਸ਼ੀ ਲੈ ਕੇ ਆਉਣਾ, ਸਮਾਈਲ ਲੈ ਕੇ ਆਉਣਾ, ਮੁਸਕਾਨ ਲੈ ਕੇ ਆਉਣਾ ਤੇ ਦੁਆਵਾਂ ਪ੍ਰਾਪਤ ਕਰਨੀਆਂ, ਇਸ ਤੋਂ ਵੱਡੀ ਖੁਸ਼ੀ ਕੋਈ ਨੀ ਤੇ ਹਾਰ ਕੋਈ ਨੀ ਹੈ। ਇੱਕ ਵਿਚਾਰ ਦੇ ਕੇ ਚੱਲੇ ਅੱਜ ਮੈਂ ਤੁਹਾਨੂੰ ਵੀ ਕਿਉਂ ਨਾ ਦੀਵਾਲੀ ਆਪਾਂ ਅਜਿਹੀ ਕਰੀਏ, ਜਿਹੜੀ ਵੇਸਟੇਜ ਆਪਾਂ ਨੇ ਗਲਤ ਕੰਮਾਂ ਵਾਸਤੇ, ਪਟਾਕਿਆਂ ਨੂੰ ਮੈਂ ਗਲਤ ਕੰਮ ਕਹਿਣਾ ਤੇ ਯੂਜ਼ ਕਰਨੀ ਹੈ, ਉਹਨੂੰ ਕਿਉਂ ਨਾ ਆਪਾਂ ਪ੍ਰੋਪਰ ਯੂਟੀਲਾਈਜ਼ ਕਰੀਏ। ਤੁਹਾਡੇ ਪਿੰਡ ਚ ਵੀ ਕੋਈ ਅਜਿਹਾ ਹੋਊਗਾ ਮਿਲ ਜੂਗਾ ਜਿਹੜਾ ਦੀਵਾਲੀ ਮਨਾਉਣ ਚ ਸਮਰਥ ਹੋਊਗਾ, ਉਹਨੂੰ ਤੁਸੀਂ ਦੀਵੇ ਲੈ ਕੇ ਦਿਓ, ਉਹਨੂੰ ਮਠਿਆਈ ਲੈ ਕੇ ਦਿਓ, ਤਾਂ ਦੇਖੋ ਤੁਹਾਨੂੰ ਕਿੰਨੀ ਖੁਸ਼ੀ ਮਿਲੇਗੀ। ਤੇ ਉਹ ਦੁਆਵਾਂ, ਮੈਂ ਬਹੁਤ ਲੱਕੀ ਹੈ, ਲੱਕੀ ਇਸ ਕਰਕੇ ਲੱਕੀ ਹੈ ਕਿ ਮੈਂ ਨਿਰੰਤਰ ਦੁਆਵਾਂ ਲੈਂਦਾ ਰਹਿਣਾ ਤੇ ਉਹ ਮੈਨੂੰ ਇੰਨਾ ਕੰਮ ਕਰਦੀਆਂ ਨੇ, ਮੈਨੂੰ ਇੰਨਾ ਸਫਲਤਾ ਦਿੰਦੀਆਂ ਨੇ, ਮੈਂ ਬਿਆਨ ਨਹੀਂ ਕਰ ਸਕਦਾ। ਹਰ ਕਿਸੇ ਨੂੰ ਜੋ ਕਹਿੰਦੇ ਨੇ ਭੁੱਖੇ ਨੂੰ ਅੰਨ ਖਵਾਈਏ, ਸੜਕ ਤੇ ਲੰਗਰ ਤਾਂ ਹਰ ਕੋਈ ਲਾ ਦਿੰਦਾ, ਰੱਜੇ ਨੂੰ ਰਜਾਣ ਦਾ ਕੋਈ ਫਾਇਦਾ ਨਹੀਂ। ਮੈਂ ਬਿਲਕੁਲ ਖਿਲਾਫ ਹਾਂ ਸੜਕਾਂ ਤੇ ਲੰਗਰ ਲਾਉਣ ਦੇ, ਧੱਕੇ ਨਾਲ ਰੋਕ ਰੋਕ ਕੇ ਪਾਣੀ ਪਿਲਾਉਣ ਨੂੰ ਜਿਹੜਾ ਹੈਗਾ ਉੱਥੇ ਧੱਕੇ ਨਾਲ, ਅਗਲਾ ਇੱਕ ਜਗ੍ਹਾ ਤੋਂ ਪੀ ਕੇ ਦੂਜੇ ਪਾਸੇ ਰੋਕੇ ਨਾਲ ਪਿਲਾਈ ਜਾਣਗੇ, ਉਹ ਪਾ ਕੇ ਜੇ ਪੂਰਾ ਅਫਾਰਾ ਹੋ ਜਾਵੇ, ਉਹਦੀ ਬਜਾਏ ਕਿਤੇ ਪ੍ਰੋਪਰ ਜਗ੍ਹਾ ਦੇ ਉੱਤੇ ਘੜਾ ਰੱਖਿਆ ਜਾਵੇ, ਵਾਟਰ ਕੂਲਰ ਲਗਾਇਆ ਜਾਵੇ, ਜਦੋਂ ਪਿਆਸਾ ਆਪਣੇ ਆਪ ਜਿਹੜਾ ਪਾਣੀ ਪੀਵੇ, ਉਹ ਜ਼ਿਆਦਾ ਬੈਨੀਫਿਟ ਹੈ। ਇੱਕ ਦਿਨ ਨਾਲ ਆਪਣਾ ਕੋਈ ਸੇਵਾ ਨਹੀਂ ਹੋ ਜਾਂਦੀ, ਕੋਈ ਪਰਮਾਨੈਂਟ ਹੱਲ ਕਰੀਏ, ਉਹ ਸੇਵਾ ਜਿਹੜੀ ਹੈਗੀ ਹੈ ਉਹ ਸਾਰੇ ਤੋਂ ਵੱਧ ਆਪਣਾ ਵਧੀਆ। ਅਜਿਹੇ ਰੋਟੀ ਬੈਂਕ ਖੁੱਲੇ ਵੀ ਹੈ, ਮੈਂ ਵੀ ਮੈਂਬਰ ਹਾਂ ਇੱਕ ਦਾ। ਤਾਂ ਇਸ ਤਰੀਕੇ ਦੇ ਨਾਲ ਅਜਿਹੀ ਸੰਸਥਾਵਾਂ ਦੇ ਨਾਲ, ਅਜਿਹੀ ਆਰਗੇਨਾਈਜੇਸ਼ਨਾਂ ਨਾਲ ਜੋੜੋ, ਆਪਣੀਆਂ ਆਰਗੇਨਾਈਜੇਸ਼ਨਾਂ ਬਣਾਓ। ਤੁਹਾਡੀ ਉਮਰ ਹੈ, ਤੁਹਾਡੀ ਸੋਚ ਹੈ, ਭਗਤ ਪੂਰਨ ਸਿੰਘ ਤੁਹਾਡੀ ਉਮਰ ਦਾ ਸੀਗਾ ਜਦੋਂ ਉਸਦੇ ਮਨ ਵਿੱਚ ਸੋਚ ਆਈ। ਮੈਂ ਨਹੀਂ ਕਿਹਾ ਵੀ ਦੁਨੀਆਦਾਰੀ ਛੱਡਣੀ ਜਾਂ ਪਰਿਵਾਰ ਛੱਡਣਾ ਜਾਂ ਕੁਛ ਕਰਨਾ, ਤੇ ਨਾਲ ਦੀ ਨਾਲ ਜਿਹੜਾ ਹੈ ਇਹ ਕੰਮ ਵੀ ਕਰੋ। ਇਹ ਦੁਆਵਾਂ ਤੁਹਾਨੂੰ ਤੁਹਾਡੇ ਕੈਰੀਅਰ ਚ ਜਿਹੜਾ ਬੈਨੀਫਿਟ ਦੇਣਗੀਆਂ, ਤੁਸੀਂ ਜੋ ਬਣਨਾ ਚਾਹੁੰਦੇ ਹੋ ਬਣਾਉਣਗੀਆਂ। ਤਾਂ ਇਸੇ ਵਿਚਾਰ ਦੇ ਨਾਲ ਵੀ ਤੁਸੀਂ ਵੀ ਇਸ ਵੱਲ ਵੱਲ, ਤੁਸੀਂ ਦੂਸਰਿਆਂ ਨੂੰ ਜਿਹੜਾ ਮੁਸਕਰਾਹਟ ਦੇਣ ਵੱਲ ਕਦਮ ਵਧਾਓਗੇ ਤੇ ਦੁਆਵਾਂ ਲੈ ਕੇ ਆਪਣੇ ਕੈਰੀਅਰ ਨੂੰ ਸਫਲ ਬਣਾਓਗੇ। ਇਸੇ ਸੋਚ ਦੇ ਨਾਲ ਮੈਂ ਆਪਣੇ ਵੱਲੋਂ, ਆਪਣੇ ਸਮੂਹ ਸਟਾਫ ਮੈਂਬਰਸ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀ ਮੁਬਾਰਕਬਾਦ ਦਿੰਦਾ ਹੈ, ਵਿਸ਼ਵਕਰਮਾ ਡੇ ਦੀ ਮੁਬਾਰਕਬਾਦ ਦਿੰਦਾ, ਗੋਵਰਧਨ ਪੂਜਾ ਦੀ ਮੁਬਾਰਕਬਾਦ ਦਿੰਦਾ ਹੈ ਤੇ ਨਾਲ ਦੀ ਨਾਲ ਭਾਈ ਦੂਜ ਦੀ ਮੁਬਾਰਕਬਾਦ।